ਜਿਹੜਾ ਰਾਤ ਨੂੰ ਪਹਿਲਾਂ ਆਪਾਂ ਕੁੱਤੇ ਸ਼ੁਰੂ ਕਰਦੇ ਜਾਂ चल चल ਕੁੱਤਾ ਦਾ ਭੌਂ ठीक है ਇਹ ਕੁੱਤੇ ਦੇ ਡੰਡਾ ਵੱਜਦਾ ਆ ਤੇ ਕੁੱਤੇ ਸੱਟ ਲੱਗਦੀ ਆ ਕੁੱਤਾ ਦਾ ਕੁੱਕੜ ਵਾਂਗ ਹੈ ਤੂੰ ਜੇ ਕੁੱਕੜੀ ਅੰਡਾ ਦੇ ਕੇ ਉੱਡਦੀ ਆ ਤੇ ਕੁੱਕੜੀ ਰੌਲਾ ਪਾਉਂਦੀ ਆ और बकरी बकरा है दगा शेली कट्टा ਹੋਰ ਕਿਹੜੀ ਚੀਜ਼ ਤੇ ਪਹਾੜੀ ਕਾਂ ਜਿਹੜਾ ਪਹਾੜੇ ਕੌਂ ਰਹਿੰਦੇ ਆ ਨਾ ਉਹ ਆਪਣੇ ਦਾ ਏਦਾਂ ਬੋਲਦੇ ਆ ਪਹਾੜੀ ਕਾਂ ਦਾ ਬੋਲਦੇ ਆ ਕਬੂਤਰ ਏਦਾਂ ਬੋਲਦਾ ਘੋੜਾ ਹੋਰ ਜੈਸੇ ਮੇਨ ਰੋਡ ਤੇ ਟਾਂਗਾ ਤੁਰਿਆ ਹੁੰਦਾ ਤੇ ਘੋੜੇ ਦੇ ਪੈਰ ਵੱਜਦੇ ਆ ਮੇਨ ਰੋਡ ਪਰ ਉਹ ਘੋੜੇ ਦੇ ਪੈਰ ਏਦਾਂ ਕਰਦੇ ਆ ਕੁੱਤੇ ਨੂੰ ਰੋਟੀ ਪਾਈ ਕੁੱਤੇ ਰੋਟੀ ਦਵਾ ਪਾ ਰੋਟੀ ਨਹੀਂ ਇਹ ਕੁੱਤੇ ਨੂੰ ਜ਼ਿਆਦਾ ਨਾ ਆਪਾਂ ਲੈ ਕੁੱਤੇ ਦੀਆਂ ਲੈਟਰਿੰਗ ਆਈ ਹੁੰਦੀ ਕੁੱਤਾ ਰੋਂਦਾ ਹੁੰਦਾ ਮੈਨੂੰ ਉਹਨੇ ਲੈਟਰਿੰਗ ਲਈ ਆਓ ਤੇ ਕੁੱਤਾ ਪਹਿਲਾਂ ਕਹਿ ਦਿੰਦਾ ਇਹ ਕੁੱਤਾ ਭੌਂਦਾ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਫੇਰ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਕਈ ਸੰਗਾਂ ਦੀ